एमन शक्ति एमन सीओ मन बहुत बड़ी शक्ति है लोग एमन शक्ति साडे कोल शक्ति कोई नहीं है बोलते घर जाने वाली कहदे ना जाइए हम बंदी शक्ति नाले घर जाने बंदी इच्छा नाले घर जाना जे इच्छा दी दी तो घर जा नहीं सकते जिन्ना चिर इहदे अंदर इच्छा नहीं पैदा होई घर नहीं बढ़ सके इहदी इच्छा ना घर बढ़ सकण कुंडा नहीं कुंडा ऐसे ने खोल खलोड़ इहदे कहे ते कुंडा फुलण भुखे च पैदा होनी है साचे नाम की लागा भुखे नूं लगदी है भुखे इस नूं लगदी है दूए नूं तां भुख लगदी होई नहीं पेट नूं भुख लगनी है खराबी पेट च सी खुराक पेट दी सारे शरीर नूं मिलदी है गल अलग है पर भुख तां मेदे नूं लगनी है जे मेदा ही हजम नहीं करता चलदा नहीं सारा शरीर तां बस ढाल होया पिया कमजोरी शरीर नूं है नुक्स मेदे च नुक्स मन विच सी शरीर बेकार होया पिया सी सारा जे मेदा ठीक हो जावे पाचन शक्ति वधिया हो जाए शरीर फिर हो जाए हो जाए इस करके मेदे वर्गी कोई चीज नहीं है मन वर्गी कोई चीज नहीं है जद इन हाई होने लग जाए ना मन सच फिर क्या गलां ने फिर जन्म जन्म की जड़ी मैल लगी हुई है मिनटा च कमी है मिनटा च पूरी कर दिता कई साल के जड़ी कमी पैदा हुई सी महीने च ठीक कर दिता खुराक वधिया खा दे दो खुराक की गल है एमन शक्ति एमन सीओ एमन शक्ति बहुत शक्ति है मेनू कोई जबरदस्ती नहीं मोड़ सकता जबरदस्ती नहीं मोड़ सकता ये तल शक्ति है योगियों ने जोर ला लिया मन मुड़िया दी माला वालिया ने जोर ला लिया मन टिकया दी कोई संसार की बुद्धि च इन्नी शक्ति नहीं है बुद्धि च बल नहीं है कि इन मन नू रोक के फड़के खड़ा दे बहुत मत्ता बड़ी हुई है संसार च बहुत ज्ञान है संसार दे विच संसार का ज्ञान कोई ऐसा ज्ञान नहीं जड़ा इन रोक लवे मन नू खड़ा कर लवे नहीं रुकता मैं तो निराकार दे देश का ही ज्ञान है जिन्हें रोके इनू जिन्हें मन बनाया ना जिन्हें मनुआ साजिया तो उन्हें ये दवाई बनाई है जिते कार बन के आदि पुरजे उथो ही बन के आने स्पेयर पार्ट पहले बाद नकल आले बना लेते मन शक्ति ये मन सीओ इस करके इस मन नू स्यो पटिया होया है फटिया होया है साबित कर लो सिंके सोने की सुई रूपे का तांगा नामे का वन नामे का हर सौ लागा चित हर सौ लागा इनू हर दे नाल सौ लो बड़ी शक्ति है सुगलो इनू सुगो छड़ना दो फिर भी हथ आना है ये ऐसी शक्ति है फिर भी फड़ो ना एक बार फड़िया होया सौ लो इनू मन पंच तत् को जियो पंच तत् है ना जोड़ा पंच तत् जरू क्या उ पंच तत् है जोड़ा कहना मेरा मन नहीं बनता वो पंच तत् है आयो गल पंच तत् है जोड़ा कहना ना ये मन पंच तत् को जियो वो जरा कहना मेरा जी नहीं करता रोटी खा लो पंच तत् तो ही है कोई तू है तू बाहर नहीं है कित सब लगी गल दी नहीं लगी है दो, फिर दो तीन बार कहने लगूंगी जेड़ा कहना ना मेरा जी नहीं करता रोटी खा लू वो पंच तत् है पंच तत् कित बाहर नहीं है तो कितने बोलता कबीर पंच तत् का दर्शन है ये पंक्ति च पंच तत् का दर्शन है इतों समझ आओ ए तो गांव कोई नहीं है कुछ नहीं है पंच तत् तक पहुंचिए पंच तत् नहीं पंच गुर
ਇੱਕ ਤੱਤ ਪਰਮ ਤੱਤ ਉਹ ਆਪ ਪਰਮ ਤੱਤ ਹੈ ਜਿਹੜਾ ਕਹਿੰਦਾ ਮੇਰਾ ਜੀ ਨਹੀਂ ਕਰਦਾ ਪੰਜ ਤੱਤ ਕੋ ਜਿਉ ਹੈ ਨਾ ਜਿਹਦਾ ਜਿਉ ਹੈ ਪੰਜ ਤੱਤ ਹੈ ਜਿਹੜਾ ਜਿਉ ਹੈ ਬੋਲ ਲੱਗੀ ਸਮਝ ਜਿਹਦਾ ਜਿਉ ਹੈ ਉਹ ਪੰਜ ਤੱਤ ਹੈ ਜਿਹੜਾ ਜਿਉ ਹੈ ਉਹ ਬੋਲ ਇਦੋਂ ਕਹਾ ਹੋਰ ਕੁਛ ਨਹੀਂ ਹੈ ਨਾ ਕੁਛ ਪੰਜ ਤੱਤ ਔਰ ਜਿਉ ਦੋਵੇਂ ਹੋ ਗਏ ਹੁਣ ਹੋਰ ਰਹਿ ਕੀ ਗਿਆ ਪ੍ਰਾਤਮ ਪੰਜ ਤੱਤ ਹੈ ਆਤਮ ਵਰ ਇਹ ਵਰ ਸ਼ਕਤੀ ਇਹ ਵਰ ਸੀਓ ਇਹ ਵਰ ਪੰਜ ਤੱਤ ਕੋ ਜਿਹੜਾ ਕਹਿੰਦਾ ਮੇਰਾ ਜੀ ਨਹੀਂ ਕਰਦਾ ਮੇਰਾ ਮਨ ਨਹੀਂ ਕਰਦਾ ਇਹ ਜੀਵਨ ਪੰਜ ਤੱਤ ਤੋਂ ਪੈਦਾ ਹੋਇਆ ਹੈ ਜੀਓ ਜਿਹੜਾ ਜਗ ਜੀਵਨ ਹੈ ਨਾ ਜਗ ਜੀਵਨ ਅਸਲ ਦੇ ਵਿੱਚ ਪੰਜ ਤੱਤ ਨੇ ਜਗ ਜੀਵਨ ਆਪਣੇ ਵਿੱਚੋਂ ਪੈਦਾ ਕੀਤਾ ਜਗ ਨੂੰ ਜੀਵਨ ਉਹਨੇ ਦਿੱਤਾ ਜਗ ਜੀਵਨ ਪੁਰਖ ਹੈ ਉਹ ਪੰਜ ਤੱਤ ਹਾਂ ਉਹਦਾ ਪੁਰਖ ਹੈ ਨਾ ਉਹੀ ਕਰਤਾ ਪੁਰਖ ਹੈ ਉਸ ਨੂੰ ਕਰਤਾ ਪੁਰਖ ਕਿਹਾ ਹੈ ਉਹਨੇ ਜਗ ਨੂੰ ਜੀਵਨ ਦਿੱਤਾ ਜਗ ਨੂੰ ਜੀਵਨ ਦਿੱਤਾ ਆਪਣੇ ਵਿੱਚੋਂ ਆਪਣੀ ਲੈਣ ਛੱਡੀ ਹੈ ਜੋਤ ਛੱਡੀ ਹੈ ਜਗ ਸਰੀਰ ਚ ਜਗ ਜੀਵਨ ਪੁਰਖ ਤਿਆਗ ਕੇ ਲੱਗੀ ਮਾਇਆ ਤੋਂ ਉਹ ਕਹਿੰਦਾ ਸੀ ਮੈਂ ਵੀ ਹੁਣ ਸਿਰੇ ਜਾਵਾਂਗੀ ਉਦੋਂ ਨਹੀਂ ਪਤਾ ਇਦੋਂ ਕਹਾਂ ਕੁਛ ਨਹੀਂ ਹੁਣ ਹੈਗਾ ਮਨ ਕੁਛ ਨਹੀਂ ਹੈ ਤੇ ਤਾਂ ਹੈ ਨਹੀਂ ਕੁਛ ਇਹ ਤਾਂ ਉਹਨੇ ਐਂ ਹੱਥ ਕਰਕੇ ਵਿੱਚੋਂ ਲੈਣ ਕੱਢਤੀ ਲੈਣ ਰਿਹਾ ਮੂਰਤ ਜਿਹੜੀ ਸੀ ਜਿਨ ਗੋਏ ਉਠਾਲੀ ਹਾਂ ਉਹ ਗੋਰਖ ਹੈ ਗੋਰਕਸ਼ਕ ਗੋਰਖ ਦਾ ਬੋਲ ਨਾ ਗੋਰਕਸ਼ਕ ਆਤਮਾ ਦਾ ਰਕਸ਼ਕ ਜਿਨ ਗੋਏ ਉਠਾਲੀ ਆਪਣੀ ਸ਼ਕਤੀ ਦੂਰ ਹੋਈ ਸ਼ਕਤੀ ਕਿਹਦੀ ਹੈ ਮਨ ਉਸੇ ਦੀ ਸ਼ਕਤੀ ਹੈ ਹਾਂ ਉਸੇ ਦੀ ਸ਼ਕਤੀ ਹੈ ਉਹ ਕੌਣ ਹੈ ਉਹ ਸਕਤਾ ਹੈ ਉਹਨੂੰ ਸਕਤਾ ਕਹਿੰਦੇ ਨੇ ਜਿਹੜਾ ਉਹਦੀ ਰੀਸ ਕਰੇ ਉਹਨੂੰ ਸਾਕਤ ਕਹਿੰਦੇ ਨੇ ਜਦੋਂ ਮਨ ਉਹਦਾ ਸ਼ਰੀਕ ਬਣਦਾ ਫਿਰ ਇਹ ਸਾਕਤ ਹੈ ਇਹ ਤਾਂ ਸ਼ਕਤੀ ਉਹਦੀ ਹੈ ਜਿਹਦੀ ਸ਼ਕਤੀ ਹੈ ਉਹਦੇ ਨਾਲ ਸ਼ਰੀਕਤ ਕਰਦਾ ਹੈ ਹਾਂ ਸ਼ਕਤੇ ਨਾਲ ਸ਼ਰੀਕਤ ਕਹਿਦੀ ਕਹਿੰਦੇ ਦਿਓ ਕੇ ਵਕਤ ਲਿਖਾਈਏ ਸੱਤੇ ਨਾਲ ਕਹਿੰਦੀ ਸ਼ਰੀਕਤ ਦਿਓ ਕੇ ਵਕਤ ਲਿਖਾਈਏ ਦੀਵਾ ਸ਼ਰੀਕਤ ਕੈਸੀ ਸ਼ਕਤੇ ਨਾਲ ਸ਼ਰੀਕਤ ਕੈਸੀ ਦੀਵਾ ਉਹਦੇ ਅੱਗੇ ਕਦੇ ਹੋਰ ਆਉਣਾ ਚਾਹੀਦਾ ਸੀ ਐਸੇ ਭਗਤੀ ਹੈ ਤਾਂ ਗੱਲ ਨੇੜੇ ਤੇੜੇ ਮੈਂ ਤਾਂ ਗੱਲ ਕਲੀਅਰ ਕਰਦੀ ਬਿਲਕੁਲ ਇਹ ਸੰਸਾਰੇ ਸੱਤੇ ਦੀ ਗੱਲ ਕੀਤੀ ਹੈ ਨਾ ਸੰਸਾਰੇ ਸੱਤੇ ਦੀ ਗੱਲ ਕੀਤੀ ਹੈ ਚਾਹੇ ਅਜੇ ਸੱਤਾ ਜਿਸ ਠਾਕੁਰ ਤੋਂ ਨਹੀਂ ਜਾ ਰਹਾ ਤਾਂ ਕੋਈ ਵਿਜੇ ਸਦਨ ਕੋਈ ਗੱਲ ਇਹ ਮਨ ਲੇ ਜੋ ਉਨ ਮਨ ਰਹਿ ਤਾਂ ਤੀਨ ਲੋਕ ਕੀ ਬਾਤੇ ਕਹੇ ਹੁਣ ਪਿੱਛੇ ਬੁੜਿਆ ਤੂੰ ਪਿੱਛੇ ਬੁੜਿਆ ਹੁਣ ਸੰਸਾਰ ਚ ਫਿਰ ਆ ਗਈ ਇਹ ਮਨ ਨੂੰ ਲੈ ਕੇ ਫੜ ਕੇ ਆਪਣੇ ਕਾਬੂ ਕਰਕੇ ਆਪਣੀ ਸ਼ਕਤੀ ਹੈ ਮਨ ਆਪਣੀ ਸ਼ਕਤੀ ਨੂੰ ਆਪਣੇ ਵਿੱਚੇ ਸੁਕਾ ਕੇ ਬੁੱਧੀ ਜੋ ਉਨ ਮਨ ਰਹੇ ਸੰਸਾਰ ਵੱਲ ਨੂੰ ਪਿੱਠ ਕਰਕੇ ਰਹੇ ਅੰਤਰ ਧਿਆਨ ਹੋ ਕੇ ਰਹੇ ਉਨ ਮਨ ਰਹੇ ਅੰਤਰ ਧਿਆਨ ਹੋ ਕੇ ਰਹੇ ਬਾਹਰ ਧਿਆਨ ਹੋ ਕੇ ਰਹੇ ਅੰਤਰ ਧਿਆਨ ਹੋ ਕੇ ਰਹੇ ਤੀਨ ਲੋਕ ਕੀ ਬਾਤੇ ਕਹੇ ਤੋ ਤੀਨ ਲੋਕ ਕੀ ਬਣੀ ਜਾਣ ਹੁੰਦੀ ਹੈ ਵਰਨਾ ਨਹੀਂ ਹੁੰਦੀ ਇਹ ਤਿੰਨ ਲੋਕ ਦੀ ਗੱਲ ਹੈ ਤੀਨ ਲੋਕ ਦਰਸ਼ਨ ਗੱਲਾਂ ਦਾ ਕਰਦੇ ਨੇ ਸੰਤ ਪਰ ਆਹ ਜਿਹਨੇ ਕਹੀ ਆ ਉਹਨੇ ਦੱਸੀ ਆ ਵੀ ਐਂ ਕਹਿ ਹੁੰਦੀ ਹੈ ਦਰਸ਼ਨ ਕਰਾਏ ਇਹ ਆਤਮ ਦਰਸ਼ਨ ਆਤਮ ਦਰਸ਼ਨ ਜਾਗੁਰ ਦਰਸ਼ਨ
ਦਰਸ਼ਨ ਦਾ ਮਤਲਬ ਹੁੰਦਾ ਗੁਰਦਰਸ਼ਨ, ਗਿਆਨ ਸਰੂਪ ਦਰਸ਼ਨ ਹੈ, ਬੁੱਧੀ ਦਾ ਵਿਸ਼ਾ ਜੋ ਸਮਝਣਾ ਹੋਈ ਦਰਸ਼ਨ ਹੈ। ਛੇ ਦਰਸ਼ਨ ਨੇ, ਛੇ ਦਰਸ਼ਨ ਨੇ, ਪੰਜ ਤਾਂ ਨੇ ਬਾਹਰ ਸੰਸਾਰ ਦੇ ਦਰਸ਼ਨ, ਗਿਆਨ ਅੰਦਰ ਨੇ ਜਿਹੜੇ ਸਾਡੇ ਦਰਸ਼ਨ ਨੇ। ਅੱਖਾਂ ਨਾਲ ਕੁਛ ਅਸੀਂ ਦੇਖਦੇ ਹਾਂ, ਕੰਨਾਂ ਨਾਲ ਕੁਛ ਸੁਣ ਕੇ ਸਮਝਦੇ ਹਾਂ, ਉਹ ਵੀ ਦਰਸ਼ਨ ਨੇ। ਸੰਸਾਰ ਨਾਲ ਜੋੜਨ ਵਾਲੇ ਨੇ। ਆ ਚਮੜੀ ਦਾ ਸਾਡਾ ਸਪਰਸ਼ ਕਰਕੇ ਪ੍ਰਭਾਵ ਹੈ, ਸਪਰਸ਼ ਦਾ ਦਰਸ਼ਨ ਹੈ, ਇਹ ਸਮਝ ਆਉਂਦੀ ਹੈ। ਦਰਸ਼ਨ ਪਿੱਛੇ ਸਮਝੇ ਹੈ, ਜੀਵ ਨਾਲ ਅਸੀਂ ਦੇਖਦੇ ਹਾਂ, ਖੱਟਾ ਮਿੱਠਾ, ਡੁਬਕੀ, ਕੌੜਾ, ਕਸਿਆਲਾ, ਉਹ ਵੀ ਦਰਸ਼ਨ ਹੈ। ਨਾਕਰਾਂ ਖੁਸ਼ਬੂ ਬਦਬੂ ਦੀ ਗੱਲ ਹੈ, ਇੱਕ ਹੋਰ ਹੈ ਦੋਹਰਾ, ਉਹ ਸਿੱਧਾ ਬੁੱਧੀ ਦਾ ਹੀ ਦਰਸ਼ਨ, ਬਸ ਬਰੇਨ ਬੁੱਧੀ ਦਾ। ਇਹਦੇ ਮਨ ਚ ਕੀ ਹੈ, ਅੱਖਾਂ ਦੇ ਦੇਖੇ ਤੇ ਨਹੀਂ ਪਤਾ ਲੱਗਦਾ। ਕਹਿੰਦਾ ਵੀ ਰਿਸ਼ਤਾ ਦਾ ਕਰ ਲਿਆ, ਕੀ ਪਤਾ ਸੀ ਉਦੋਂ ਬੰਦੇ ਨਿਕਲਦੇ। ਉਹ ਦਰਸ਼ਨ ਤਾਂ ਹੋਇਆ ਨਹੀਂ, ਅੱਖਾਂ ਨਾਲ ਨਹੀਂ ਹੋਇਆ, ਸਾਰੇ ਕਹਿੰਦੇ ਤੇਰੇ ਸੋਕੇ ਨਹੀਂ ਹੋਇਆ, ਝਟਕੇ ਨਹੀਂ ਹੋਇਆ, ਉਹ ਵਾਹ ਪਿਆ ਜਾਣੀ ਹੈ, ਰਾਹ ਪਿਆ ਜਾਣੀ ਹੈ। ਉਹ ਜਿਹੜਾ ਦਰਸ਼ਨ ਹੈ ਸੇਵਾ, ਉਹ ਜਦ ਫਿਰ ਸਮਝ ਆਉਣੀ ਹੈ, ਉਹਦੀ ਸਮਝ ਆਉਣੀ ਹੈ। ਕਹਿੰਦਾ ਇੱਕ ਦੂਏ ਨੂੰ ਕਿੰਨਾ ਚਿਰ ਚ 10 ਮਿੰਟ ਚ ਕੋਈ ਕੀ ਸਮਝ ਲੂਗਾ, ਸਮਝਣਾ ਆਪਣੇ ਆਪ ਚ ਦਰਸ਼ਨ। ਜਿਹੜਾ ਕਹਿ ਰਹੇ ਛੇ ਘਰ, ਛੇ ਗੁਰ, ਛੇ ਉਪਦੇਸ਼, ਗੁਰ ਗੁਰ ਏਕੋ ਵੇਸ ਅਨੇਕ, ਐ ਤਾਂ ਵੇਸ। ਸੰਸਾਰ ਨੂੰ ਅਸੀਂ ਪੰਜ ਗਿਆਨ ਇੰਦਰਿਆਂ ਨਾਲ ਸੰਸਾਰ ਦਾ ਗਿਆਨ ਲੈਂਦੇ ਹਾਂ, ਸੰਸਾਰ ਦਾ ਦਰਸ਼ਨ ਹੈ। ਪਰ ਜਿਹੜੀ ਜੋਤ ਦਾ ਦਰਸ਼ਨ ਹੈ ਨਾ, ਉਹ ਅਕਲ ਨਾਲੇ ਲੈਂਦੇ, ਉਹਦਾ ਮਨ ਕਿਹਾ ਜਾਇਆ ਦੇਖ ਕੇ ਨਹੀਂ ਪਤਾ ਲੱਗਿਆ, ਵਰਤ ਕੇ ਪਤਾ ਲੱਗਿਆ। ਕਹਿੰਦੇ ਇੱਕ ਦਿਨ ਚ ਕੀ ਪਤਾ ਲੱਗਦਾ, ਕੀ ਉਹਦੇ ਮਨ ਕਿਹਾ ਜਾਏ, ਉਹਦਾ ਸੁਭਾਅ ਕਿਹਾ ਜਾਏ, ਉਹਦਾ ਇਹਦਾ ਤਾਂ ਇੱਡਾ ਪਤਾ ਲੱਗਿਆ। ਉਹ ਕਾਹਦੇ ਨਾਲ ਪਤਾ ਲੱਗਿਆ, ਉਹ ਛੇਵੇਂ ਦਰਸ਼ਨ ਦਾ ਪਤਾ ਲੱਗਿਆ। ਉਹਦੇ ਪਿੱਛੇ ਕੌਣ ਕੰਮ ਕਰਦਾ, ਉਹਦੇ ਪਿੱਛੇ ਗਿਆਨ ਦੇ ਕੰਮ ਕਰਦਾ, ਬੁੱਧੀ ਅਕਲ ਇੱਕ ਕਰਦੀ। ਇਸ ਕਰਕੇ ਇਹ ਸਾਰੀ ਗੱਲ ਅਕਲ ਦੀ, ਅਕਲੀ ਸਾਹਿਬ ਸੇਵੀਏ, ਅਕਲੀ ਕੀਜੈ ਦਾਨ, ਅਕਲੀ ਪੜ੍ਹ ਕੇ ਬੁੱਝੀ, ਅਕਲੀ ਕੀਜੈ ਦਾਨ, ਨਾਨਕ ਕਾਕੇ ਰਾਹ ਇਹੋ, ਹੋਰ ਗੱਲਾਂ ਸ਼ੈਤਾਨ। ਸਿਰਫ ਇੱਕੋ ਹੀ ਰਾਹ ਹੈ ਇਹ ਅਕਲ ਦਾ, ਬੁੱਧ ਬਦਲੀ ਇਹੀ ਅਕਲੇ ਬਦਲਣੀ ਹੈ ਸਿੱਧ ਪਾਈ। ਜਿੱਦਣ ਬੁੱਧ ਬਦਲ ਜਾਣੀ ਹੈ, ਸਮਝ ਆ ਜਾਣੀ ਹੈ ਤੁਹਾਨੂੰ ਗੱਲ ਕੀ ਹੈ, ਸਮਝ ਕਾਹਦੀ ਆਉਣੀ ਹੈ, ਸਾਰੀ ਰਾਜਾ ਰਾਮ ਦੀ ਕਹਾਣੀ ਦੀ ਸਮਝ ਆ ਜਾਣੀ ਹੈ। ਜਾਣਿਆ ਕੀ ਹੈ, ਰਾਜਾ ਰਾਮ ਦੀ ਕਹਾਣੀ, ਰਾਜਾ ਰਾਮ ਦੀ ਕਹਾਣੀ ਕੀ ਹੈ, ਤਿੰਨ ਲੋਕ ਦਾ ਗਿਆਨ ਰਾਜਾ ਰਾਮ ਦੀ ਕਹਾਣੀ ਹੈ, ਤਿੰਨ ਲੋਕ ਕੀ ਬਾਤੇ ਕਹੇ ਤੇ ਐਂਡ ਕੀਤਾ ਨਾ, ਰਾਜਾ ਰਾਮ ਦੀ ਕਹਾਣੀ ਤਿੰਨ ਲੋਕ, ਜੇ ਰਾਜਾ ਰਾਮ ਦੀ ਕਹਾਣੀ ਚੱਲਦੀ ਹੈ, ਕਦੇ ਦੁਆਪਰ ਤ੍ਰੇਤਾ ਕੜ ਜੁਗ, ਤ੍ਰੇਤਾ ਦੁਆਪਰ ਕੜ ਜੁਗ, ਤ੍ਰੇਤੇ ਚ ਗੱਲਾਂ ਹੁੰਦਾ ਹੈ, ਹੰਸ ਦੁਆਪਰ ਜਾ ਕੇ ਦਾਲ ਵੜ ਜਾਂਦੀ ਹੈ ਗਰਭ ਚ, ਅੱਧਾ ਜੁੜ ਜਾਂਦਾ ਸਰੀਰ ਨੂੰ, ਅੱਧਾ ਰਹਿ ਜਾਂਦਾ ਦੂਏ ਸਾਹ ਲੈਣ ਤੇ ਆ ਜਾਂਦਾ, ਸਰੀਰ ਚ ਦੋ ਪਾਸੇ ਹੋਇਆ ਹੈ, ਅੱਧਾ ਸਾਹ ਲੈ ਰਿਹਾ, ਅੱਧਾ ਸਰੀਰ ਚ ਕੰਮ ਕਰਦਾ, ਅੱਖਾਂ ਚ, ਕੰਨਾਂ ਚ, ਨੱਕ ਚ, ਇਹ ਕੰਮ। ਜਿਹੜਾ ਅੱਧਾ ਬਾਹਰ ਕੰਮ ਕਰਦਾ ਹੈ, ਤਿਰਕੁੜੀ ਚ ਕੰਮ ਕਰਦਾ ਹੈ, ਉਹਨੂੰ ਅੱਧਾ ਬਾਹਰ ਲਾ ਕਹਿੰਦੇ ਨੇ, ਜਿਹੜਾ ਸਾਹ ਲੈਂਦਾ ਉਹਨੂੰ ਅੱਧਾ ਲਾ ਕਹਿੰਦੇ। ਤਾਂ ਕਿਹਾ ਬਾਹਰ ਭੀਤਰ ਇੱਕੋ ਜਾਣੋ, ਬਾਹਰ ਔਰ ਭੀਤਰ ਵਾਲਾ ਇੱਕ ਹੈ, ਦੋਏ ਰਲਾ ਕੇ ਇੱਕੋ ਸ੍ਰਿਸ਼ਟ ਸਵਾਈ ਹੈ, ਸਾਰੀ ਸ੍ਰਿਸ਼ਟੀ ਇੱਕੋ ਹੀ ਹੈ, ਇਹੀ ਸਿਸਟਮ, ਇੱਕੋ ਸਿਸਟਮ, ਇੱਕੋ ਸਿਸਟਮ, ਸਾਰੀ ਸ੍ਰਿਸ਼ਟੀ ਚ ਇਹੀ ਸਿਸਟਮ ਹੈ, ਇਹ ਕੰਮ ਕਾਰ ਅਵਰ ਨਹੀਂ ਦੂਜਾ, ਬਸ ਇਹੀ ਇੱਕ ਕੰਮ ਕਾਰ ਹੈ।
ਹੋਰ ਕੋਈ ਨਹੀਂ ਹੈ, ਇਹ ਜੋਤ ਹੈ ਸਾਰੇ। ਨਾਨਕ ਇੱਕ ਸਮਾਈ, ਨਾਨਕ ਕਹਿੰਦੇ ਜਦ ਇੱਕ ਹੋ ਜਾਂਦਾ ਫਿਰ ਸਮਾ ਜਾਂਦਾ, ਜਿੰਨਾ ਚਿਰ ਅੰਦਾ ਅੰਦਾ ਰਹਿੰਦਾ ਉਹਨਾਂ ਚਿਰ ਨਹੀਂ ਸਮਾਉਂਦਾ, ਇੱਕ ਹੋ ਕੇ ਸਮਾ ਜਾਂਦਾ। ਉੱਥੇ ਗਾਣੀ ਮੁੱਕ ਜਾਂਦੀ, ਉੱਥੇ ਗਾਣੀ ਮੁੱਕ ਜਾਂਦੀ ਹੈ। ਰਾਜਾ ਰਾਮ ਦੀ ਫਿਰ ਤ੍ਰਿਪਲ ਪਲਟ ਕੇ ਫਿਰ ਚੌਥੇ ਪਦ ਚਲੇ ਜਾਂਦੇ, ਫਿਰ ਸਾਜੋ ਵਿੱਚ ਚਲੇ ਜਾਂਦਾ, ਫਿਰ ਸੰਸਾਰ ਚ ਨਹੀਂ ਜਾਂਦਾ। ਤਿੰਨ ਲੋਕ ਇਹ ਨੇ, ਚੌਥਾ ਲੋਕ ਸੱਚ ਖੜਦਾ, ਉਹਦਾ ਨਾਂ ਲੋਕ ਨਹੀਂ ਹੈ ਅਲੋਕ ਹੈ, ਅਲੋਕ ਅਲੋਕ ਹੈ, ਅਰੂ ਅਲੋਕ ਉੱਥੇ ਹੈ, ਇਹ ਲੋਕਾਂ ਤਿੰਨਾਂ ਤੋਂ ਪਰੇ ਅਲੋਕ ਲੋਕ ਹੈ ਨਹੀਂ ਹੈ। ਉਹ ਅਲੋਕ ਨਹੀਂ ਹੈ, ਉਹ ਪਰਲੋਕ ਹੈ, ਉੱਥੇ ਲਿਖਿਆ ਹੋਇਆ ਲੋਕ ਤੇ ਪਰੇ ਪਰੇ ਅਲੋਕ ਵੀ ਲਫ਼ਜ਼ ਵਰਤਿਆ, ਉੱਥੇ ਅਲੋਕ ਵੀ ਵਰਤਿਆ, ਅਲੋਕ ਹੋਰ ਵੀ ਵਰਤਿਆ ਕਈ ਜਗ੍ਹਾ। ਹਾਂਜੀ।